पंजाब के सेहत मंत्री बलबीर सिंह सिद्धू ने आज जिला फाजिलका का दौरा किया, जिसमें उन्होंने जिले भर से लोगों की समस्याएं सुनी। पत्रकारों से बातचीत करते हुए उन्होंने कहा कि पंजाब भर में 2950 वेलनेस सेंटर खोले जा रहे हैं, जिसमें से 843 खुल चुके हैं, जिसमें नर्सिंग स्टाफ व आशा वर्कर काम करेंगे। वहीं उन्होंने कहा कि 58 साल वाले स्पेशलिस्ट डॉक्टर व सर्जन डॉक्टरों का समय बढ़ाकर हरियाणा पैटर्न पर नौकरी पर रखा जाएगा, जिनका काम सिर्फ मरीजों को देखना व ऑपरेशन करना होगा। वहीं उन्होंने बड़ी घोषणा करते हुए कहा कि जो MBBS डॉक्टर PG करने के लिए 6 व 3 साल का समय लगता था, वे अब घटाकर आधा कर दिया गया है, जिससे डॉक्टरों को आगे की पढ़ाई करने में मुश्किल नहीं आएगी। जी, शिकायत निवारण कमेटी की मीटिंग हुई है और उस मीटिंग कुछ जो ग्रीवेंस लास्ट ईयर मीटिंग वे लोगों समस्यावान वो काफ़ी उन्होंने सारे का तकरीबन समाधान किया गया और बड़ा अच्छी उसकी प्रोग्रेस है और सारे डिपार्टमेंटा वालों अपने अपने डिपार्टमेंट दिया जिड़िया डेफिशेंसी सगिया सारिया तो प्लस दूर कीती गई ने और करदा उपराला किया गया। मैं पिछले जो तो मैं हले हेल्थ मिनिस्टर नहीं बनया सी उदो भी डिमांड सी कि इतने डॉक्टर की बड़ी कमी है, पर मैं दसना चाहता भी 7 डॉक्टर SMO लैवल दे तो मैं जिले में तो पहला दे चुके सारे SMO दे पोस्टा खाली सी। पहले तो अकाली दल की सरकार रही ताड़ा इतों फाजिलका का जिहड़ा MLA सी जैनी साहब वो खुद वजीर रहे हैल्थ से पर हैल्थ दियाँ त्रुटियां दूर नहीं कर सके। पर मैं तुहानू एक गल विश्वास ना कह सकता कि सूबे के मुख्यमंत्री कैप्टन अमरिंदर सिंह की अगवाई थले जिन्हें हॉस्पिटल ने उन्होंने सारे जिहड़ियां पोस्टा है उन्हें बकायदा डिटेल मंगी गई है और कोशिश की जाऊगी हर जगह पर हर जिथे कोई सैक्शन पोस्ट हैगी उत्थे डॉक्टर होवे उत्थे जिहड़ा अपना मेडिकल जिहड़ा स्टाफ हुंदा है पैरामेडिकल स्टाफ वह भी पूरा होवे ते प्लस जिहड़ी आशा वर्कर ने वह भी होण प्लस असी एक 2950 जिहड़े वैलनेस हैल्थ सेंटर खोलने जा रहे हैं जी जो 800 वैलनेस हैल्थ सेंटर वो 843 खुल चुके ने उहदे तहत भी तुहाडे इलाके की काफ़ी जगह पर असी जिहदे जे एक उतों का जरा होएगा स्टाफ BSC नर्सिंग स्टाफ होएगा प्लस थले ANM प्लस आशा वर्कर तो उ टेलीमेडिसिन का इंतजाम होएगा कि जिस तरह कोई उत्थे बंदा आया तो उन्होंने बाई दी वे कोई प्रॉब्लम हैगी उतो टेलीफोन पर कंसर्न जो स्पैशलिस्ट है या सर्जन है वह गल करके उन्होंने मेडिसिन मुक दी जाएगी। ये चीज़ असी कैप्टन साहब ने लोगों के बरूह तक जी मेडिसिन पहुँचाने की गल की है कोई 250 के करीब जिहड़ियां एसेंशियल मेडिसिन जिहड़ियां हैगियां ने जिहड़ियां कि सरकार दी लिस्ट से हैगियां ने उन्होंने मेरे वल्लों पूरी कोशिश भी यकीनी बनाया जाए कि हर अस्पताल दे विच सारियां मेडिसिन होण ते कोई भी बंदा मेडिसिन तो बगैर हॉस्पिटल वापस ना जाए। और दूजी गल जिहड़े स्पैशलिस्टां दी कमी है बड़ी वड्डी वो असी 58 तो बाद जिहड़े 65 साल तक दे जिहड़े सर्जन ने जां स्पैशलिस्ट ने उन्होंने रीएम्प्लॉयमेंट दे के उन्होंने एडमिट साइड तो कोई वो नहीं होएगा सिर्फ क्लीनिकल जी वो प्रैक्टिस कर सकेंगे जो ऑपरेशन करना वो कर सकेंगे लेकिन उन्होंने असी रिप्लेमेंट देंगे तो उन्होंने असी हरियाणा पैटर्न पर भर्ती करा ताकि डॉक्टर की कमी पूरी की जाए। उस तो बाद अगे जो डॉक्टर से PG करने वास्ते 4 साल का 6 साल का समा हों असी कटा के 3 से 2 साल का किया है करता जी जिहड़े साडे बच्चे MBBS करके आउंदे ने उन्होंने बहुत छेती जाने के ये मौका मिल जाऊगा PG करन दा। अगे किसी PG दौरान उन्होंने कोई इंसेंटिव नहीं दिता जाता पर जो बंदा PG करता है उदो हॉस्पिटल के मेडिकल कॉलेज करता उत्थे सर्विसेज होंदियां ने तो उन्हों इंसेंटिव दिए जाएंगे ताकि बच्चे डिमोरलाइज ना हो सू तनखा नहीं मिली सदा कई बार बच्चे हालात पास नहीं होंगे उन्होंने भी इस चीज़ का वाझा नहीं रखा गया उन्होंने भी दिए जाएंगे। इक्यूपमेंट्स देखे काफ़ी कमी है जरा पटियाले का रजिंद्रा हस्पताल नहीं जो है जो पटियाले का हॉस्पिटल रजिंद्रा हस्पिटल है वह मेडिकल एजुकेशन चाहता है
ਉਹ ਸੋਨੀ ਸਾਹਿਬ ਉਹਦੇ ਵਜ਼ੀਰ ਹੈਗੇ ਨੇ, ਮੇਰੇ ਕੋਲ ਸਿਰਫ ਜਿਹੜੇ ਡਾਇਰੈਕਟਰ ਹੈਲਥ ਸਰਵਿਸ ਉਹ ਹੈਗੇ ਨੇ। ਅੱਜ ਜਿਹੜਾ ਵੱਡੀ ਗੱਲ ਹੈ ਕਿ ਵੀ ਬੜੀ ਵੱਡੀ ਡਿਮਾਂਡ ਸੀ ਪਿੱਛੇ, ਜਿਹੜਾ ਸਹੇਲੇ ਵਾਲਾ ਮਾਈਨਰ ਹੈ ਉਹ ਜਿਹੜੀ ਨਹਿਰ ਸੀ ਜਿਹਨਾਂ 10 ਪਿੰਡਾਂ ਦੇ ਵਿੱਚ ਬਿਲਕੁਲ ਪਾਣੀ ਦਾ ਕੋਈ ਇੰਤਜ਼ਾਮ ਨਹੀਂ ਸੀਗਾ, ਉਹਨੂੰ ਵੀ 1352 ਲੱਖ ਦਾ ਜਿਹੜਾ ਉਹ ਐਸਟੀਮੇਟ ਪਾਸ ਹੋ ਚੁੱਕਿਆ, ਪ੍ਰੋਜੈਕਟ ਪਾਸ ਹੋ ਚੁੱਕਿਆ, ਜਲਦੀ ਹੀ ਉਹਨੂੰ ਸ਼ੁਰੂ ਕੀਤਾ ਜਾਊਗਾ ਤਾਂ ਕਿ ਇਹਨਾਂ 10 ਪਿੰਡਾਂ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਉਹਨੂੰ ਠੀਕ ਕੀਤਾ ਜਾਵੇ। ਦੇਖਿਆ ਹੀ ਹੈ ਤਾਂ ਉਹਨਾਂ ਨੇ ਮਤਾ ਪਾਉਣਾ, ਮਤਾ ਪਾ ਕੇ ਸਰਕਾਰ ਤਾਂ ਸਿਰਫ ਅਪਰੂਵਲ ਦਿੰਦੀ ਹੈ, ਬਾਕੀ ਉਹਦੇ ਸੋਰਸਾਂ ਜਿਹੜੇ ਇਨਕਮ ਉਹਦੇ ਆਪਦੇ ਖੁਦ ਦੇ ਹੈਗੇ ਵਸੀਲੇ ਹੁੰਦੇ ਨੇ, ਉਹਨਾਂ ਤੋਂ ਖਰਚ ਕਰਨਾ ਹੁੰਦਾ, ਕਰ ਲੈਣ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਕੀ ਇਤਰਾਜ਼ ਹੈ। ਸਰ ਸੋਰਸ ਦੀ ਗੱਲ ਹੈ ਵੀ ਨਕਸ਼ੇ ਜਿਹੜੇ ਨਕਸ਼ੇ ਜਿਹੜੀ ਪਹਿਲੇ ਪੇਮੈਂਟ ਆਉਂਦੀ ਸੀ ਉਹ ਕਮੇਟੀ ਕੋਲ ਜਾਂਦੀ ਸੀ, ਨਕਸ਼ੇ ਆਨਲਾਈਨ ਹੋ ਗਏ, ਮੇਨ ਸੋਰਸ ਸੀ ਇਨਕਮ ਦਾ ਉਹ ਖਤਮ ਹੋ ਗਿਆ ਉਹਨਾਂ ਦਾ ਸਿੱਧੇ ਉੱਪਰ ਜਾਂ ਉਹਦਾ ਬਕਾਇਦਾ ਸ਼ੇਅਰ ਮਿਲਦਾ ਹੈਗਾ, ਲੇਕਿਨ ਜੇ ਕਿਸੇ ਨੂੰ ਉਹਨਾਂ ਨੂੰ ਕੋਈ ਸ਼ੇਅਰ ਉੱਥੋਂ ਵਾਪਰ ਫੰਡ ਨਹੀਂ ਆਇਆ ਤੇ ਪੈਸਾ ਨਹੀਂ ਆਇਆ ਤਾਂ ਆਪਾਂ ਦਵਾ ਦਾਂਗੇ, ਠੀਕ ਹੈ ਨਾ। ਫਾਜ਼ਿਲਕਾ ਸੂਬੇ ਦਾ ਜਿਹੜਾ ਹਸਪੀਟਲ ਹੈ ਜਿੱਥੇ ਮਸ਼ੀਨ ਲੱਗੀ ਹੈ ਆਪਣੇ ਸੀਟੀ ਸਕੈਨ, ਲੇਕਿਨ ਉਹਨੂੰ ਆਪਰੇਟ ਕਰਨ ਵਾਲੇ ਕੋਈ ਨਹੀਂ, ਉਹ ਦੇਣ ਵਾਲੇ ਕੋਈ ਨਹੀਂ, ਓਪੀਨੀਅਨ ਦੇਣ ਵਾਲੇ ਕੋਈ ਨਹੀਂ, ਰੇਡੀਓਲੋਜਿਸਟ ਉਹ ਬੜੀ ਮੈਂ ਅਸੀਂ ਉਹਦੇ ਬਕਾਇਦਾ ਸੀਐਮ ਸਾਹਿਬ ਬੈਠੇ ਨੇ, ਅਸੀਂ ਸਰਕਾਰ ਦੇ ਕੋਲ ਇੱਕ ਸਿਸਟਮ ਹੈਗਾ ਕਿ ਜੇ ਅਸੀਂ ਕੋਈ ਆਪਰੇਟਰ ਬਾਹਰੋਂ ਲੈਣਾ ਹੈਗਾ ਅਸੀਂ ਉਹਨੂੰ ਉਹਦੇ ਵਿੱਚ ਪੈਸੇ ਫਿਕਸ ਕੀਤੇ ਹੋਏ ਨੇ, ਉਹ ਆ ਕੇ ਮਸ਼ੀਨ ਨੂੰ ਆਪਰੇਟ ਕਰਾ ਸਕਦੇ ਨੇ, ਬਾਜ਼ਾਰ 'ਚੋਂ ਮਿਲ ਜਾਂਦੇ ਨੇ, ਜੇ ਬਾਜ਼ਾਰ ਡਾਕਟਰ ਨਹੀਂ ਵੀ ਹੁੰਦਾ ਤਾਂ ਆਪਰੇਸ਼ਨ ਵਾਸਤੇ ਉਹਨੂੰ ਬੰਦੇ ਮਿਲ ਜਾਂਦੇ ਨੇ, ਉਹ ਅਸੀਂ ਇੱਕ ਬਕਾਇਦਾ ਉਹਦੇ ਵਾਸਤੇ ਇੱਕ ਮੁਆਵਜ਼ਾ ਹੈ ਰੱਖਿਆ ਹੋਇਆ, ਉਹ ਅਸੀਂ ਉਹਨੂੰ ਪੇ ਕਰਦੇ ਹਾਂ। ਕੱਲ ਤੱਕ ਚਾਹੇ ਨਵਾਂ ਲਵਾਓ ਚਾਹੇ ਠੀਕ ਕਰਾਓ ਹੋ ਜਾਏਗਾ ਜੀ, ਡਨ। ਹੋਰ ਦੱਸੋ। ਦੇਖੋ ਗੱਲ ਇੱਦਾਂ ਹੈਗੀ ਆ, ਆਮ ਆਦਮੀ ਕਿਹੜੀ ਪਾਰਟੀ ਸੀਗੀ, ਉਹ ਆਮ ਜੀ ਰਲ ਗਈ, ਠੀਕ ਹੈ ਨਾ, ਉਹਨਾਂ ਦਾ ਘਰ ਦਾ ਮਸਲਾ ਹੈਗਾ ਅਤੇ ਉਹਨਾਂ ਕੋਲ ਕੋਈ ਸਿਸਟਮ ਦਾ ਪਾਰਟੀ ਕੋਲ ਆਈਡੀਓਲੋਜੀ ਨਹੀਂ, ਕੋਈ ਉਹਨਾਂ ਦਾ ਕੰਸਟੀਟਿਊਸ਼ਨ ਨਹੀਂ ਹੈ, ਉਹ ਤਾਂ ਇਕੱਠੇ ਹੋ ਗਏ ਸੀ ਸਾਰੇ ਇਕੱਠੇ ਹੋ ਕੇ, ਹੁਣ ਹੌਲੀ ਹੌਲੀ ਖਿੰਡ ਰਹੇ ਨੇ, ਅਤੇ ਇਸ ਕਰਕੇ ਅਮਨ ਅਰੋੜਾ ਦਾ ਪਹਿਲਾਂ ਕਾਂਗਰਸ 'ਚ ਸਾਡਾ ਕਾਂਗਰਸ ਦਾ ਪੁਰਾਣਾ ਸਾਥੀ ਹੈ, ਅਤੇ ਮੈਂ ਤੁਹਾਨੂੰ ਸਲਾਹ ਦੇਊਂਗਾ ਕਿਉਂ ਉੱਥੇ ਐਵੇਂ ਸਹੀ ਰਸਤੇ ਚੱਲੇ ਇੱਧਰ ਆ ਜਾਵੇ, ਠੀਕ ਹੈ। ਸਿੱਧੂ ਸਾਹਿਬ ਆਪਦਾ ਉਹਦਾ ਨਹੀਂ ਸੰਭਾਲ ਰਹੇ, ਕਾਫੀ ਉਹਨਾਂ ਦੇ ਜਿਹੜੇ ਮਹਿਕਮੇ ਦੇ ਕੰਮ ਪੈਂਡਿੰਗ, ਇਹ ਬੜਾ ਲੰਬਾ ਪ੍ਰਕਰਣ ਹੋ ਗਿਆ ਸਰ, ਇਹਦੇ ਬਾਰੇ ਸਰਕਾਰ ਦਾ ਕੋਈ, ਦੇਖੋ ਮਹਿਕਮੇ ਦੇ ਕੰਮ ਦਾ ਕੋਈ ਪੈਂਡਿੰਗ ਨਹੀਂ ਹੈ, ਮਹਿਕਮੇ ਦੇ ਕੰਮ ਤਾਂ ਆਲਰੇਡੀ ਬੜੀ, ਉਹਦੇ 'ਚ 2 ਕਾਰਪੋਰੇਸ਼ਨਾਂ ਹੈਗੀਆਂ ਨੇ ਅਤੇ ਬਕਾਇਦਾ ਡਾਇਰੈਕਟਰ ਵੱਖਰੇ ਵੱਖਰੇ ਚੇਅਰਮੈਨ ਸਾਹਿਬ ਲੱਗੇ ਹੋਏ ਨੇ, ਲੇਕਿਨ ਹਾਂਜੀ ਸੀਐਮ ਸਾਹਿਬ ਕੋਲ ਹੈਗਾ ਮਹਿਕਮਾ, ਕੰਮ ਚੱਲ ਰਿਹਾ ਪੂਰਾ, ਤੁਸੀਂ ਦੱਸੋ 8 ਘੰਟੇ ਬਿਜਲੀ ਆ ਰਹੀ ਹੈ ਕਿ ਨਹੀਂ ਆ ਰਹੀ, ਬਿਲਕੁਲ ਆ ਰਹੀ ਹੈ, ਦੱਸੋ ਵੀ ਕਿਹੜੀ ਕਮੀ ਹੈ ਦੱਸੋ। ਲੇਕਿਨ ਸਰ ਇਮੇਜ ਇੰਨੀ ਸਾਫ਼ ਸੁਥਰੀ ਹੈ ਸੀਐਮ ਸਾਹਿਬ ਦੀ, ਇਹਦੇ ਕੰਟਰੋਵਰਸੀ ਖੜੀ ਹੁੰਦੀ ਹਰ ਵਾਰੀ। ਦੇਖੋ ਪਤਾ ਗੱਲ ਕੀ ਹੈ, ਹਰ ਇੱਕ ਪਰਿਵਾਰ 'ਚ ਇੱਕ ਡਿਸਿਪਲਿਨ ਹੁੰਦਾ ਹੈ, ਡਿਸਿਪਲਿਨ ਤੋਂ ਪਰਿਵਾਰ 'ਚ ਇੱਕ ਪਾਰਟੀ ਤੋਂ ਉੱਪਰ ਬੰਦਾ ਕੋਈ ਨਹੀਂ ਹੁੰਦਾ, ਪਾਰਟੀ ਸੁਪਰੀਮ ਹੈ ਸਾਡੀ, ਠੀਕ ਹੈ ਨਾ। ਅਸੀਂ ਪਰਿਵਾਰ 'ਚ ਰਹਿ ਕੇ ਸਾਡੇ ਜਿਹੜੇ ਹੈੱਡ ਨੇ, ਹੈੱਡ ਦੇ ਨਾਲ ਸਾਨੂੰ ਜੋ ਕਹਿੰਦੇ ਉਹਨੂੰ ਚੱਲਣਾ ਚਾਹੀਦਾ, ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਉਹਨਾਂ ਬਗੈਰ ਕਿਸੇ ਦੇਰੀ ਤੋਂ ਮੈਂ ਉਹਦਾ ਸੰਭਾਲਣਾ ਚਾਹੀਦਾ। ਸਰ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਹੈ ਸਿਮਰਜੀਤ ਸਿੰਘ ਮਾਨ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸੁਲਤਾਨਪੁਰ ਦੇ ਵਿੱਚ ਲੋਧੀ ਵਿੱਚ ਜਿਹੜਾ 550ਵੀਂ ਸ਼ਤਾਬਦੀ ਜਿਹੜਾ ਪ੍ਰੋਗਰਾਮ ਹੈ ਉਹ ਅਲੱਗ ਤੋਂ ਮਨਾਇਆ ਜਾਏਗਾ, 84 ਸਿੱਖ ਕਤਲਿਆਂ ਔਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਇਹਦੇ ਸ਼ਾਮਿਲ ਨਹੀਂ ਕੀਤਾ ਜਾਏਗਾ। ਦੇਖੋ ਮਾਨ ਸਾਹਿਬ ਹਮੇਸ਼ਾ ਹੀ ਆਪਣਾ ਇੱਕ ਵੱਖਰਾ ਢੰਡੋਰਾ ਪਿੱਟਦੇ ਰਹਿੰਦੇ ਨੇ, ਪਰ ਹਿੰਦੁਸਤਾਨ ਇੱਕ ਸੈਕੂਲਰ ਮੁਲਕ ਹੈਗਾ, ਇਹਦੇ ਵਿੱਚ ਸਾਰੇ ਬੰਦਿਆਂ ਨੂੰ ਬਰਾਬਰ ਦਾ ਅਧਿਕਾਰ ਹੈਗਾ, ਚਾਹੇ ਉਹ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਿਮ, ਚਾਹੇ ਈਸਾਈ ਹੋਣ, ਗੁਰੂ ਨਾਨਕ ਦੇਵ ਜੀ ਸਰਬ ਸਾਂਝੇ ਸਭ ਦੇ ਸਾਡੇ ਸੀਗੇ, ਔਰ ਜੇ ਅੱਜ ਪਾਕਿਸਤਾਨ ਦੇ ਵੀ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਤਾਂ ਉਹਨਾਂ ਨੂੰ ਇੱਥੇ ਨਾਲ ਮਨਾਉਣ 'ਚ ਕੀ ਹਰਜ਼ ਹੈ। ਅਸੀਂ ਤਾਂ ਅਕਾਲ ਤਖਤ ਜਥੇਦਾਰ ਨੂੰ ਇਹ ਬੇਨਤੀ ਕੀਤੀ, ਅਪੀਲ ਕੀਤੀ ਹੈ ਕਿ ਇਹ ਸਾਰਾ ਪ੍ਰੋਗਰਾਮ ਜਿਹੜਾ ਕਾਮਨ ਹੋਣਾ ਚਾਹੀਦਾ, ਔਰ ਇਹ ਮੈਸੇਜ ਆਉਣਾ ਚਾਹੀਦਾ ਕਿ ਗੁਰੂ ਨਾਨਕ ਦੇਵ ਜੀ ਕਿਸੇ ਇੱਕ ਬੰਦੇ ਨਾਲ ਨਹੀਂ ਬਲਕਿ ਸਾਰਿਆਂ ਨਾਲ ਦੇ ਗੁਰੂ ਸੀ। ਸਰ ਫਾਜ਼ਿਲਕਾ ਦਾ ਪਿੰਡ ਖੂਹੀ ਖੇੜਾ ਪਿੰਡ ਵਿੱਚ ਪਿਛਲੇ 7 ਸਾਲਾਂ ਤੋਂ ਪੀਣ ਵਾਲਾ ਪਾਣੀ ਨਹੀਂ, ਉੱਥੇ ਲੋਕ ਬਾਹਰੋਂ ਜਿਹੜਾ ਨਹਿਰਾਂ ਤੋਂ ਪਾਣੀ ਲੈ, ਯਾਰ ਖੂਹੀ ਖੇੜ ਦਾ ਹਸਪੀਟਲ ਵੀ ਬਣਿਆ ਹੋਇਆ, ਹਸਪੀਟਲ ਤਾਂ ਬਣਿਆ, ਪਾਣੀ ਨਹੀਂ, ਪਾਣੀ ਦਿੱਕਤ ਬਹੁਤ ਜ਼ਿਆਦਾ ਹੈ। ਅੱਛਾ, ਉਹ 25 ਪਿੰਡਾਂ ਦੀ ਇਜ਼ਰਾਈਲ ਵਾਲੀ ਸਕੀਮ ਕੈਪਟਨ ਸਾਹਿਬ ਇੱਥੇ ਲਾ ਰਹੇ ਨੇ, ਜਿਹੜੀ ਇਜ਼ਰਾਈਲ ਵਾਲੀ ਸਕੀਮ ਆ ਜੋ ਆ ਜਾਊਗੀ ਸਾਰੇ ਪਿੰਡਾਂ 'ਚ।